ਉਹਦੇ ਹੁਣ ਹੱਥ 'ਚ ਕੁਛ ਨਹੀਂ ਸਾਰਾ ਬਸ ਲੇਕਿਨ ਖੁੱਲ੍ਹਮ ਖੁੱਲ੍ਹਾ ਤੁਸੀਂ ਸ਼ਬਾਜ ਸ਼ਰੀਫ ਨੇ ਕਹਿ ਤੇਰੇ ਨੇ ਕਿ ਅਸੀਂ ਤੇਰੇ ਇਹਦੇ ਨਾਲ ਨਹੀਂ ਹਾਂ ਹੁਣ ਮੌਲਵੀ ਨੇ ਇੱਕ 50 ਕੁ ਮੌਲਵੀ ਇਕੱਠੇ ਕੀਤੇ ਅੱਛਾ ਉਹਨੇ ਵੀ ਜਵਾਬ ਦਿੱਤਾ ਜੇ ਜਿਹੜਾ ਕਾਜ਼ੀ ਸੁਧਾਰਨ ਅਮਨ ਕੀ ਉਹ ਕੀ ਜਮਾਤ ਇਸਲਾਮੀ ਦਾ ਜੀਕਾ ਬਾਬਾ ਜੀ ਉਹਨੇ ਵੀ ਜਵਾਬ ਦਿੱਤਾ ਉਹਨੇ ਕਿਹਾ ਅਸੀਂ ਤੇਰੇ ਨਾਲ ਨਹੀਂ ਅਸੀਂ ਕੱਢਾਂਗੇ ਤਾਂ ਵੱਖਰੀ ਕੱਢਾਂਗੇ ਸਰਾਜ ਅਸੀਂ ਮਹਿੰਗਾਈ ਦਾ ਕਰਾਂਗੇ ਐਂ ਨਹੀਂ ਕਰਦੇ ਕਿ ਹਕੂਮਤ ਉੱਤਰ ਜਾਏ ਅਤੇ ਹੁਣ ਦੇਖੋ ਇਹਨੂੰ ਪਹਿਲੇ ਪਹਿਲੇ ਗ੍ਰਿਫਤਾਰ ਕਰਨਾ ਲੇਕਿਨ ਉਹ ਵੇਖਦੇ ਨੇ ਕਿ ਇਹਦੇ ਮੁਲਕ 'ਚ ਅਫਰਾ ਤਫਰੀ ਨਾ ਹੋ ਜਾਏ ਕਿ ਸ਼ੈਤਾਨ ਲੋਕ ਉਹ ਤਾਂ ਛੱਡ ਗਿਆ ਨਾ ਉਹ ਛੱਡ ਗਿਆ ਉਹਨੇ ਪਤਾ ਕੀ ਕੀਤਾ ਜੇ ਤਾਰ ਕਾਦਰੀ ਤਾਰ ਕਾਦਰੀ ਨੇ ਇੱਕ ਹੋਰ ਕੰਮ ਬੜਾ ਕੀਤਾ ਤਾਰ ਕਾਦਰੀ ਨੇ ਇਹ ਕੰਮ ਕੀਤਾ ਜੇ ਕੀ ਗੱਲ ਇੱਥੇ ਗੱਡੀਆਂ ਨੇ ਸਮਾਂ ਨਮਾਜ਼ ਪਾਉਣ ਲਈ ਤਾਰ ਕਾਦਰੀ ਨੇ ਕੀਤਾ ਕਿ ਜਿਹੜਾ 14 ਕਤਲ ਹੋਏ ਨਾ ਮਾਡਲ ਟਾਊਨ ਉਹਨਾਂ ਦੇ ਲੁਆਕੀ ਇਹਨਾਂ ਨੂੰ ਕਰਕੇ ਨਾ ਸੱਦ ਪਿਆ ਮੇਰੇ ਲੁਆਕੀ ਨੇ ਉਹਨਾਂ ਨੂੰ ਸਾਲਮ ਦਵਾਇਆ ਕੁਛ 100 ਬੰਦੇ 150 ਬੰਦੇ ਨੂੰ ਕੈਨੇਡਾ ਅਮੈਰੀਕਾ ਅਤੇ ਆਸਟ੍ਰੇਲੀਆ ਜਿਨ੍ਹਾਂ ਕੋਲ 50-50 ਲੱਖ ਰੁਪਏ ਲਿਆ ਲੋਕਾਂ ਕੋਲ ਲੇਕਿਨ ਉਹ ਜਿਨ੍ਹਾਂ ਦੇ ਮਰੇ ਨਾ ਉਹ ਨਹੀਂ ਆਮ ਬੰਦਿਆਂ ਕੋਲ ਇੱਥੇ ਆ ਕੇ ਪਲੀ ਲਈ ਹੈ ਜੇ ਮਾਰ ਗਏ ਨੇ ਇਹਨਾਂ ਦੇ ਬੰਦੇ ਇਹਨਾਂ ਨੂੰ ਖਤਰਾ ਉੱਥੇ ਜਿਹੜੀ ਹਕੂਮਤ ਜਿਹਨਾਂ ਮਾਰੇ ਨੇ ਉਹ ਇਹਨਾਂ ਨੂੰ ਕਤਲ ਕਰਨਾ ਚਾਹੁੰਦੇ ਨੇ ਇਹਨਾਂ ਨੂੰ ਮਾਰਨਾ ਚਾਹੁੰਦੇ ਛਪਾਜ ਵਗੈਰਾ ਅਤੇ ਜਿਹੜੀ ਹਕੂਮਤ ਪਹਿਲੇ ਸੀ ਅਤੇ ਇਹਨਾਂ ਨੂੰ ਪਲੀ 150 ਬੰਦੇ ਨੂੰ ਇਹਨੂੰ ਪਲੀ ਦਿੱਤਾ ਕੈਨੇਡਾ ਅਤੇ ਇੱਥੇ ਕੈਨੇਡਾ ਆਪ ਰਹਿੰਦੇ ਨੇ ਆਸਟ੍ਰੇਲੀਆ ਅਤੇ ਅਮੈਰੀਕਾ ਉਹਦੇ ਵਿੱਚ ਉਹਨਾਂ ਨੂੰ 150 ਬੰਦੇ ਰੱਖੇ ਹੁਣ ਉਹ ਹੋ ਗਿਆ ਜ਼ਾਰ ਲੋਕਾਂ ਨੂੰ ਪਤਾ ਲੱਗ ਗਿਆ ਜਿਹੜੇ ਬੰਦੇ ਨੇ ਨਾ ਜਿਨ੍ਹਾਂ ਦੇ ਕਤਲ ਹੋਏ ਨੇ ਉਹਨਾਂ ਨੂੰ ਪਤਾ ਲੱਗ ਗਿਆ ਇਹ ਤਾਂ ਸਾਡੇ ਨਾਂ ਦੇ ਬੰਦੇ ਪਲੀ ਲੈ ਦੇ ਅਸਲ ਬੰਦੇ ਅਸੀਂ ਤਾਂ ਮਰ ਗਏ ਮਰੇ ਉਹਨਾਂ ਨੂੰ ਪੁੱਛਿਆ ਇੱਕ ਕੁੜੀ ਹੈ ਉਹਦੀ ਮਾਂ ਨੂੰ ਮਾਰਿਆ ਹਾਮਲਾ ਸੀ ਉਹ ਪਤਾ ਬਿਸਮਿਲਾ ਬਿਸਮਿਲਾ ਉਹਨੇ ਵੀ ਸ਼ੋਰ ਪਾਇਆ ਇਹ ਜੱਜ ਅੱਗੇ ਇਹ ਖੋਸੇ ਅੱਗੇ ਕਿ ਮੈਨੂੰ ਤਾਂ ਮੇਰੀਆਂ ਦੀ ਮਾਂ ਮਰ ਗਈ ਮੇਰੇ ਤਾਂ ਅੱਗੇ ਪਿੱਛੇ ਕੋਈ ਨਹੀਂ ਰਹਿ ਗਿਆ ਇਹਨਾਂ ਉਹਦੀ ਤਾਰੀਖ ਨਹੀਂ ਸੁਣੀ ਇਸ ਵਾਸਤੇ ਕਿ ਪੈਸਾ ਖਾਧਾ ਸਾਰਿਆਂ ਨੇ ਹੁਣ ਉਹਨਾਂ ਨੂੰ ਉਹਦਾ ਅੱਗੋਂ ਰਾਣਾ ਸੁਣਾ ਲਓ ਜੀ ਅੰਦਰ ਉਹਦਾ ਨਾਂ ਤਾਂ ਨਵਾਜ਼ ਸ਼ਰੀਫ ਦਾ ਅੰਦਰ ਨਾਂ ਇਹਦਾ ਅਤੇ ਸ਼ਬਾਜ਼ ਸ਼ਰੀਫ ਦਾ ਹੁਣ ਇਸ ਵਾਸਤੇ ਨੇ ਇਹ ਤਾਂ ਸਿਆਸਤ 'ਚ ਉਹਨੇ ਜਵਾਬ ਦਿੱਤਾ ਉਹਦਾ ਇਹਦਾ ਸੈਕਟਰੀ ਜਨਰਲ ਸੀ ਨਾ ਗੰਡਾ ਸਿੰਘ ਬਦਲ ਗਈ ਗੰਡਾ ਵਾਲਾ ਉਹ ਵੀ ਹਟ ਗਿਆ ਇਹਨੇ ਸਿਆਸਤ 'ਚ ਫਾੜ ਕੀਤਾ ਲੋਕਾਂ ਨੂੰ ਇਹਦਾ ਭੇਤ ਦਾ ਪਤਾ ਲੱਗ ਗਿਆ ਇਹ ਉਹ ਮੌਲਵੀ ਹੈ ਜਿਨ੍ਹਾਂ ਨੇ ਸਾਡੇ ਖਲੀਫਾ ਸਾਲਸ ਸਨ ਪਤਾ ਕਿਹੜੇ ਸਨ ਇਹਨੇ ਕਿਹਾ ਸੀ ਮੈਂ ਮੇਰੇ ਨਾਲ ਕਰੋ ਆਪਣਾ ਅੱਲਾਹ ਤਾਲਾ ਫੜਦਾ ਪਿਆ ਖਲੀਫਾ ਰਾਬੇ ਮੈਂ